सत श्री अकाल जी, स्वागत सारिआं दा देश प्रदेश लाइव प्रोग्राम दे विच। मैं थोड़ा अपना दोस्त अमन हाजर हाँ जी लैके प्रोग्राम। मेरे नाल अज मौजूद जिहड़े एक्सपर्ट ने उन्होंने पिछले काफ़ी सालों का एक्सपीरियंस इस इंडस्ट्री दे विच, जिहड़े स्टूडेंट वीज़ा असीं कहिंदे आ उहदे विच है, वह काफ़ी देर तो इन्हां सर्विसिज़ नूं थोड़े तक प्रोवाइड कराउंदे आ रहे हैं। मेरे ख्याल अज जे इंट्रो की गल करिए उस कंपनी नूं कोई इंट्रोडक्शन की लोड़ नहीं, सो मैं उन्होंने जिहड़े एक्सपर्ट उन्होंने गैसट वह थोड़ा मिला दिना। उन्हें जी नैविगेटर तो वीना गोयल जी पहले स्वागत कर दी उन्होंने बिना मैं बहुत बहुत वीना जी जो भी साढ़े नाल जुड़े ने कुछ नवा उपराला स्टूडेंट्स लिए उन्हों की अवेयरनैस लैके जुड़े ने। अज भी इस तरह का उपराला जिहड़े बच्चे कैनेडा तो आस्ट्रेलिया लैके कन्फ्यूज ने उन्होंने लैके हाजिर ने, वो की है वो मैं वीना मैम तो ही जानना चाहूँगा। जी मैम, की खास चीज़ जी हूँ लैके आ रही हूँ? अमन जी जो हम सैमीनार कर जा रहे हैं आस्ट्रेलिया तो कैनेडा का, बेसिकली जो हूँ सैशन है जनवरी इनटेक, चाहे आस्ट्रेलिया हो चाहे कैनेडा हो, जनवरी दे वास्ते हुन काफ़ी सारे बच्चे है जिन्होंने आइल्स लेट की है या जेड़ा कोई कॉम्पीटिशन की तैयारी कर रहे से, कोई इंजीनियरिंग दा, कोई मेडिकल दा, किसी भी किस्म दे, कुछ बच्चे समझो फाइनैंशियली हुंदा है कि बैंक बैलेंस मेंटेन कर लिए, उस वजह दे नाल लेट हो गए। तो बहुत वधिया टाइम है जेड़ा अप्लाई करन दा, यही अवेयरनेस वास्ते असी हुन अपना सैमीनार करन जा रहे हैं। वह भी तीन जगह रखे, मोगा, चंडीगढ़ एंड दिल्ली। 17 तारीख मोगा होटल बिग बैंड, जिहड़े होटल्स ने वेन्यू ने वो प्रॉपर स्क्रोल रूप चल रहे हैं, तुसीं देख सकते हो। 18 तारीख चंडीगढ़ तो 19 दिल्ली। मेरे ख्याल पंजाब, चंडीगढ़ तो दिल्ली तिना जिहड़े स्टेट्स कहीए या आपां चंडीगढ़ नूं अलग गिणदी तां वी मौका है भी उत्थे विजिट कर सकते हो। इस सैमीनार की एडवांटेज की रहेगी वो मैं जरूर जानना चाहूँगा, क्यों बच्चे दे विच विजिट करन ते किहड़े करन? जिहड़े भी बच्चे एलिजिबल है, बेसिकली ये सारी कंट्रीज आईएलटीएस वाले बच्चों नूं लैंदे आ। जिहड़े बच्चे आइल्स कर चुके हैं, हुण आइल्स का भी स्कोर हुंदा है कि कैनेडा दे वास्ते अलग स्कोर है, आस्ट्रेलिया वास्ते अलग स्कोर रिक्वायरमेंट है, उन्हां दी परसेंटेज रिक्वायरमेंट अलग है। हुण उन्हां दी अवेयरनेस दित्ती जांदी है क्योंकि बच्चा समझो जे लोकल रहिंदा है, छोटे जे किसी एजेंट कोल चला जांदा है, उत्थे झूठ सच करके फाइल लै लैंदे, कई बार इदां दी फोन आंदे कि मैडम उन्होंने हाँ कहता, जबकि बच्चा एलिजिबल नहीं हुंदा। उन्हें ऑप्शन देने चाहिए है जो एलिजिबिलिटी नहीं बन रही है, लेकिन यही नहीं कि उन्होंने झूठ सच करके फाइल लै लो, बच्चे का भी टाइम वेस्ट होंगे। अंबैसी फीस जाती है, अंबैसी फीस के अलावा जो बच्चे का डॉलर एक्सचेंज का बहुत फर्क पैंदा, नो डाउट गारंटी कोई नहीं दे सकता, पर 99% वीजा सक्सैस रेट जो बंदे का होना चाहिए। इस इनटेक कैनेडा का जो 100% सक्सैस रेट रहा, और आस्ट्रेलिया का हम SSVF नया आ गया, मार्केट के चलते भी हम 1 जुलाई तो चल रहा, रिजल्ट भी आने शुरू हो गए, पॉजिटिव रिजल्ट आ रहे हैं, तो बच्चे काफ़ी वो वास्ते भी क्योंकि 5.5 बैंड के नाल भी अप्लाई कर सकते हैं, एंड वो भी काफ़ी अवेयरनैस बच्चों असं दे रहे हैं। मैम, ये जो तुम गल की जो एलिजिबल बच्चे ने वो आन, एक्चुअल तो यही गल है भी हाले तक त्रास दी एलिजिबिलिटी नहीं पता लग पा रही, बच्चे अपने आप अवेयरनैस नहीं लै पा रहे। बच्चा तो कोई भी आ सकता है अमन जी, वो असं मना नहीं कर रहे, जब मान लो कि बच्चा आंदा है तो उन्होंने एटलीस्ट ये तो पता चलता आइल्स नहीं कीती होंगी बच्चे ने। मैं थोड़ा जहा चाहना भी हूँ जिम्मे काफ़ी बच्चे तो पेरेंट्स ने तुम सुन रहे होने शो के थ्रू, तुम हर घर के पहुँच रहे हो, किस तरह की प्रोफाइल हो थोड़ा जहा मैंटली प्रिपेयर होकर बच्चा आता भी हाँ सानू उत्थे जाके गाइडेंस मिल सकती है, ऑप्शन असैसमेंट असं उत्थे जाके करा सकते हैं। देखो यूनिवर्सिटीज़ का स्टाफ भी बैठा होएगा, यूनिवर्सिटीज़ के इंटरनेशनल मैनेजर्स होंगे, नाल साडा स्टाफ भी बैठे जी। हुण समझो हुण तुहाडा क्वेश्चन है कि बच्चा आंदा है उन्हूं ये नहीं पता एलिजिबिलिटी क्राइटेरिया की है, नैचुरल है वो जद आएगा, जद ही उन्हूं पता चलेगा उदा एलिजिबिलिटी क्राइटेरिया है कि नहीं है, राइट। साडा ये है कि समझो एलिजिबिलिटी बन रही है तो जिहड़े इंटरनेशनल मार्केटिंग वाले आए हुए हैं, इंटरनेशनल मैनेजर एडमिशन मैनेजर आए होंगे, उन्होंने नाल असीं मीटिंग करा दें बच्चे की, तो एलिजिबिलिटी बनती है, तो ऑन स्पॉट ऑफर लैटर के जी इन्हों की एप्लीकेशन फीस वगैरह वेवर हो जाती है। लास्ट पासिंग ईयर के चाहिए थोड़ा जो बच्चा पास के 15, 14, 13 या 16 वाला के चाहिए? अमन जी जरा कैनेडा के वास्ते प्लस टू के बाद 2 ईयर जोड़ा है वो एक्सैप्टेबल है गैप जी। आस्ट्रेलिया के वास्ते 1 ईयर, लेकिन वो एक्सप्लेनेशन मंगे है। हुण गैप का भी डेफिनेशन अलग अलग, गैप मीनस एक बच्चा बिल्कुल कुछ नहीं कर रहा नैचुरल है वो एक्सैप्टेबल नहीं होएगा, एक बच्चा जरा कॉम्पीटिशन एग्जाम दे रहा सीगा वो एक्सप्लेन करेगा प्रॉपर, या कोई भी बच्चा वो 3 साल भी जॉब कर रहा है तो वो तो जो सैलरी अकाउंट च आ रही है सारा कुछ उन्होंने असं गैप नहीं मानते।
काफ़ी सारे प्रोग्राम्स होंगे पोस्ट ग्रेजुएशन के जेडे कि बच्चे का वर्क एक्सपीरियंस एम बी ए स्पेशली देखो तुम्हें तो वर्क एक्सपीरियंस चाहिए होंगे उन्होंने गैप थोड़ी बोलेंगे वो तो टू ईयर का मिनीम कई जगह बहुत अच्छे प्रोग्राम जोड़े होंगे वर्क एक्स मंगते हैं इस करके वो बच्चों का गैप नहीं मनिया जाता गैप मीनस कई बार बच्चा आंदा बिल्कुल वेला जब पूछो की कर रहे कुछ नहीं किया पर ਹੁਣ ਹੁੰਦਾ ਨਹੀਂ ਬੱਚਾ ਕੁਝ ਨਾ ਕੁਝ ਕਰਦਾ ਹੁੰਦਾ ਉਹਨੂੰ ਡਿਫਾਈਨ ਨਹੀਂ ਕਰ ਪਾਉਂਦਾ ਐਕਚੁਅਲ ਵੀ ਕੀਤਾ ਕੀ ਆਈ ਡੋਨਟ ਨੋ ਕਈ ਵਾਰੀ ਅਸੀਂ ਮੈਂ ਆਪ ਬੱਚੇ ਨੂੰ ਪੁੱਛਦੀ ਹਾਂ ਬੱਚੇ ਕੁਝ ਤਾਂ ਕਰ ਰਹੇ ਹੋਗੇ ਮੰਮੀ ਪਾਪਾ ਵਿਹਲੇ ਬੈਠ ਕੇ ਖਵਾ ਰਹੇ ਆ ਬਸ ਅੱਧਾ ਹੀ ਸਮਝ ਲਓ ਮੈਡਮ ਮਤਲਬ ਇਹ ਬੱਚਾ ਦਾ ਅਨਸਰ ਮੈਂ ਕੁਝ ਕੇਸਿਸ ਸਾਹਮਣੇ ਆਏ ਨੇ ਜਿਹੜੇ ਅਸੀਂ ਥੋੜਾ ਜਿਹਾ ਡਿਸਕਸ ਕਰਨਾ ਚਾਹਾਂਗੇ ਆਪਣੇ ਸ਼ੋਅ ਦੇ ਵਿੱਚ ਕੁਝ ਬੱਚਿਆਂ ਨੇ ਪਰਸੂਇੰਗ ਸਟੱਡੀ ਕਰ ਲਈ ਉਹਦੇ ਵਿੱਚ ਕਿਤੇ ਇੱਕ ਚੋ ਕੰਪਾਰਟਮੈਂਟ ਆ ਗਈ ਜਾਂ ਦੋ ਚੋ ਰਹਿ ਗਏ ਉਹਦੇ 'ਚ ਸ਼ਰਮ ਮਹਿਸੂਸ ਹੁੰਦੀ ਹੈ ਵੀ ਅਸੀਂ ਨਾ ਹੀ ਦੱਸੀਏ ਇਹਦੇ ਨਾਲੋਂ ਕਹਿ ਦਈਏ ਵੀ ਕੁਝ ਨਹੀਂ ਕੀਤਾ ਜਾਂ ਪਰਸੂਇੰਗ ਸਟੱਡੀ ਕੀਤੀ ਕੰਟੀਨਿਊ ਨਹੀਂ ਕੀਤੀ ਜਾ ਨਹੀਂ ਰਹੇ ਐਕਚੁਅਲ ਐਡਮਿਸ਼ਨ ਹੈ ਬਟ ਉਹ ਦੱਸਦੇ ਹੀ ਨਹੀਂ ਮੇ ਬੀ ਇੱਦਾਂ ਵੀ ਹੋ ਸਕਦਾ ਹੈ ਜਾਂ ਸੈਕਿੰਡ ਕੀ ਹੁੰਦਾ ਕਿ ਪੇਰੈਂਟਸ ਦੇ ਨਾਲ ਐਗਰੀਕਲਚਰ 'ਚ ਲੱਗ ਗਏ ਜੀ ਉਹ ਮੈਂ ਬੱਚੇ ਨੂੰ ਉਹ ਨਹੀਂ ਜਾਂਦਾ ਵੀ ਅਸੀਂ ਕੁਝ ਕੀਤਾ ਉਹ ਇਹ ਕਹਿੰਦੇ ਕਿ ਕੁਝ ਥੋੜਾ ਬਹੁਤ ਘਰ ਦੇ ਵਿੱਚ ਕਰਾ ਰਹੇ ਸੀ ਉਹਨੂੰ ਈਜ਼ੀ ਲੈ ਲੈਂਦੇ ਕਿ 10 ਸਰਵੈਂਟ ਕੰਮ ਕਰ ਰਿਹਾ ਚਲੋ ਨਾਲ ਥੋੜਾ ਬਹੁਤ ਕਰ ਲਿਆ ਫਿਰ ਉਹਨੂੰ ਬੱਚੇ ਨੂੰ ਅਸੀਂ ਦੱਸਦੇ ਹਾਂ ਕਿ ਐਸਓਪੀ ਦੇ ਵਿੱਚ ਪ੍ਰੋਪਰ ਉਹਨਾਂ ਨੂੰ ਡਿਸਕ੍ਰਾਈਬ ਕਰਨਾ ਉਹਦਾ ਵੀ ਇੱਕ ਟੈਕਨੀਕਲ ਤਰੀਕਾ ਹੈ ਇਹ ਨਹੀਂ ਕਿ ਖਾਲੀ ਉਹ ਲਾਈਨ ਲਿਖ ਜਸਟੀਫਿਕੇਸ਼ਨ ਕਿੱਦਾਂ ਦੇਣੀ ਆ ਬੱਚਾ ਕਿੰਨਾ ਕਿਉਂਕਿ ਕੋਈ ਵੀ ਐਮਬੈਸੀ ਇਸ ਟਾਈਮ ਇਹ ਦੇਖ ਰਹੀ ਹੈ ਬੱਚੇ ਦੀ ਜਿਹੜਾ ਆਸਟ੍ਰੇਲੀਆ ਦੇ ਵਿੱਚ ਜੀਟੀ ਰਿਕੁਆਇਰਮੈਂਟ ਕਹਿ ਰਹੇ ਆ ਕਿ ਬੱਚੇ ਨੇ ਕਿੰਨੀ ਰਿਸਰਚ ਕੀਤੀ ਹੋਈ ਆਪਣੇ ਕੋਰਸ ਦੇ ਉੱਪਰ ਆਪਣੇ ਕਾਲਜ ਜੀਟੀ ਤਾਂ ਹੁਣ ਜਿਵੇਂ ਆਪਾਂ ਬੜੇ ਤੇ ਸ਼ਬਦਾਂ ਦਾ ਵਰਡ ਕਹਿ ਲਈਏ ਵੀ ਸ਼ਬਦ ਜਿਹੜੇ ਨੇ ਜੈਨੂਇਨ ਟੈਂਪਰੇਰੀ ਐਂਟਰੀ ਹਾਂ ਇਹਨੂੰ ਹੀ ਨਹੀਂ ਅੱਜ ਤੱਕ ਸਮਝ ਆਈ ਐਸਵੀਪੀ ਵੀ ਆਪਾਂ ਸੇਮ ਕਿਹਾ ਜੀਟੀ ਕ੍ਰਾਈਟੇਰੀਆ ਜੈਨੂਇਨ ਦੀ ਪਰਿਭਾਸ਼ਾ ਕੀ ਹੈ ਅਗੋ ਟੈਂਪਰੇਰੀ ਐਂਟਰੈਂਟ ਕੌਣ ਹੋਏਗਾ ਅੱਜ ਤੱਕ ਇਹੀ ਨਹੀਂ ਆਸਟ੍ਰੇਲੀਆ ਦੇ ਮੇਰੇ ਖਿਆਲ ਜ਼ਿਆਦਾਤਰ ਕੰਸਲਟੈਂਟ ਬੱਚਿਆਂ ਨੂੰ ਸਮਝਾ ਪਾਏ ਬਿਲਕੁਲ ਦੇਖੋ ਇਹਦੇ ਵਿੱਚ ਕੀ ਹੈ ਜਿਹੜਾ ਉਹ ਦੇਖ ਰਹੇ ਆ ਇਸ ਟਾਈਮ ਬੱਚੇ ਦਾ ਜ਼ਿਆਦਾ ਗੈਪ ਨਾ ਹੋਏ ਪਰਸੈਂਟੇਜ ਅੱਛੀ ਹੋਏ ਜੀ ਠੀਕ ਹੈ ਹੁਣ ਅੱਛੀ ਤੋਂ ਕੀ ਭਾਵ ਹੈ ਮੈਮ ਅੱਛੀ ਤੋਂ ਕਿੰਨੀ ਕੁ ਮਤਲਬ ਤੁਸੀਂ ਚਾਹੁੰਦੇ ਹੋ ਇਸ ਟਾਈਮ ਜਿਹੜੇ ਆ ਮੈਕਸਿਮਮ ਜਿਹੜੇ ਕਾਲਜਸ ਕੋਸ਼ਿਸ਼ ਕਰ ਰਹੇ ਆ 60% 65% ਨੂੰ ਅਬਾਊਟ 60 ਕਹਿ ਲਈਏ ਐਂਡ ਹੁਣ ਤੁਸੀਂ ਦੇਖੋ ਆਇਲ ਸਕੋਰ 5.5 ਲੈਸ ਦੈਨ 5 ਐਕਸੈਪਟੇਬਲ ਨਹੀਂ ਹੈ 5.5 ਵਿਦ 5 ਸਬਸਕੋਰ ਮਿਨੀਮਮ 5 ਮਿਨੀਮਮ 5 ਐਂਡ ਜਸ 6 ਬੈਂਡ ਦਾ ਬਹੁਤ ਅੱਛਾ ਹੈ ਵਾਟ ਅਬਾਊਟ ਦੈਟ ਬੋਰਡਸ ਵੀ ਜਿਵੇਂ ਆਪਾਂ ਲੋਕਲ ਸਟੇਟ ਬੋਰਡਸ ਦੀ ਗੱਲ ਕਰ ਲਈਏ ਦੇਖੋ ਐਮਬੈਸੀ ਨੇ ਆਪਣੀ ਹੁਣ 26 ਤਰੀਕ ਸਾਡੀ ਮੀਟਿੰਗ ਹੋਈ ਸੀ ਪਿੱਛੇ ਉਹਦੇ ਵਿੱਚ ਵੀ ਬੜਾ ਕਲੀਅਰ ਕਰਤਾ ਕਿ ਅਸੀਂ ਸਟੇਟਸ ਤੇ ਵਾਸਤੇ ਕੁਝ ਨਹੀਂ ਕੋਈ ਪਾਰਸ਼ਲਟੀ ਨਹੀਂ ਹੈ ਕੋਈ ਨੈਗੇਟਿਵ ਨਹੀਂ ਹੈ ਬਿਲਕੁਲ ਉਹਨਾਂ ਨੇ ਕਲੀਅਰ ਕਹਿਤਾ ਇਸ ਚੀਜ਼ ਦਾ ਲੇਕਿਨ ਹਜੇ ਵੀ ਥੋੜਾ ਜਿਹਾ ਯੂਨੀਵਰਸਿਟੀਜ਼ ਤੇ ਚਲੋ ਹੁਣ 65% ਐਂਡ ਅਬਵ ਲੈ ਰਹੀ ਹੈ ਸਟੇਟ ਬੋਰਡ ਦੇ ਬੱਚੇ ਲੇਕਿਨ ਜਿਹੜੇ ਕਾਲਜਿਸ ਆ ਉਹ ਕੋਈ ਰਿਸਕ ਨਹੀਂ ਲੈਣਾ ਜਾ ਰਹੇ ਇਸ ਕਰਕੇ ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ ਚੀਜ਼ ਅੱਜ ਤੱਕ ਕੋਈ ਏਜੰਟ ਸਾਹਮਣੇ ਨਹੀਂ ਲੈ ਕੇ ਆ ਰਿਹਾ ਯੂਨੀਵਰਸਿਟੀਜ਼ ਜਾਂ ਕਾਲਜਿਸ ਇਹ ਜ਼ਰੂਰ ਥੋੜਾ ਜਿਹਾ ਡਰ ਰਹੇ ਨੇ ਐਮਬੈਸੀ ਨੇ ਜ਼ਰੂਰ ਕਹਿਤਾ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਜੇ ਤੁਸੀਂ ਪੰਜਾਬ ਬੋਰਡ ਤੋਂ ਹਰਿਆਣਾ ਜਾਂ ਹਿਮਾਚਲ ਬੋਰਡ ਤੋਂ ਹੈਗੇ ਹੋ ਬਿਲਕੁਲ ਬਹੁਤ ਸੋਹਣੀ ਗੱਲ ਕੀਤੀ ਹੈ ਇੱਥੇ ਮੈਂ ਇਹਦੇ ਬਰੀਫਿੰਗ ਚਾਹੂੰਗਾ ਕਿਉਂਕਿ ਇਹ ਜ਼ਰੂਰੀ ਹੈ ਬੱਚਿਆਂ ਲਈ ਜਾਣੀ ਹੈ ਜ਼ਿਆਦਾਤਰ ਕੰਸਲਟੈਂਟ ਇਹ ਗੱਲ ਨਹੀਂ ਪਹੁੰਚਾਉਂਦੇ ਤੁਹਾਡੇ ਤੱਕ ਜੇ ਬੱਚਾ ਪੰਜਾਬ ਬੋਰਡ ਤੋਂ ਵੀ ਹੈ ਐਮਬੈਸੀ ਨੂੰ ਪ੍ਰੋਬਲਮ ਨਹੀਂ ਹੈ ਬਟ ਜਿਵੇਂ ਕੈਟੇਗਰੀਜ਼ ਵਾਈਜ਼ ਇੰਸਟੀਟਿਊਸ਼ਨਸ ਕਰ ਦਿੱਤੇ ਗਏ ਉਹ ਥੋੜਾ ਜਿਹਾ ਡਰਦੇ ਨੇ ਪੰਜਾਬ ਤੋਂ ਨਾਲ ਉਹ ਇਨਕਮ ਥੋੜੀ ਸਟਰੋਂਗ ਦੇਖ ਰਹੇ ਆ ਕਿ ਮਤਲਬ ਸਮਝੋ 3 ਪੁਆਇੰਟ ਹੈ ਇਨਕਮ ਆਇਲਸ ਔਰ ਬੱਚੇ ਦਾ ਅਕੈਡਮਿਕ ਰਿਕਾਰਡ ਤਿੰਨ ਦੇ ਵਿੱਚ ਦੋ ਚੀਜ਼ਾਂ ਵੀ ਸਟਰੋਂਗ ਹੋਣ ਤੇ ਕੋਈ ਪ੍ਰੋਬਲਮ ਨਹੀਂ ਹੁਣ ਤਿੰਨ ਦੇ ਵਿੱਚੋਂ ਦੋ ਜਿਹੜਾ ਆਈ ਹੋ ਗਏ ਮੈਮ ਹਾਂ 3 ਆਈਜ਼ ਬਿਲਕੁਲ ਹੁਣ ਤਿੰਨ ਦੇ ਵਿੱਚ ਦੋ ਤੁਹਾਡੇ 네ਗੇਟਿਵ ਜਾ ਰਹੇ ਇੱਕ ਪੋਜ਼ਿਟਿਵ ਹੈ ਤੇ ਫਿਰ ਚਾਂਸ ਲੈਣ ਵਾਲੀ ਗੱਲ ਹੈ ਕਈ ਵਾਰੀ ਆ ਜਾਂਦਾ ਹੈ ਪਰ ਤਿੰਨ ਦੇ ਵਿੱਚ ਤਿੰਨ ਹੈ ਸਟਰੋਂਗ ਦੈਨ ਇਟਸ ਵੈਰੀ ਗੁੱਡ ਔਰ ਤਿੰਨ ਦੇ ਵਿੱਚ ਦੋ ਹੈ ਫਿਰ ਵੀ ਕੋਈ ਡਰਨ ਵਾਲੀ ਗੱਲ ਨਹੀਂ ਹੈ ਕੋਈ ਗੱਲ ਨਹੀਂ ਹਾਂ ਹੁਣ ਜਿਹੜੇ ਐਸਐਸਵੀਐਫ ਨੇ ਹੁਣ ਕੁਝ ਸੁਣਨ ਦੇ ਵਿੱਚ ਆਇਆ ਸੀ ਲਾਸਟ ਕੁਝ ਜਿਹੜੇ ਇਹਨਾਂ ਕੋਲ ਬੈਕਲੌਗ ਇਕੱਠਾ ਹੋ ਗਿਆ ਸੀ ਆਸਟ੍ਰੇਲੀਆ ਦੇ ਵਿੱਚ ਉਹਨਾਂ ਨੇ ਐਸਵੀਪੀ ਦਾ ਵੀ ਵੀਜ਼ਾਸ ਦਿੱਤੇ ਨੇ ਬਟ ਹੁਣ ਐਸਐਸਵੀਐਫ ਸ਼ੁਰੂ ਕੀਤਾ ਐਸਐਸਵੀਐਫ ਦਾ ਬੈਕਲੌਗ ਹੁਣ ਖਤਮ ਹੋ ਗਿਆ ਹੁਣ ਬਿਲਕੁਲ ਨਾਰਮਲ ਉਹਦੇ ਵਿੱਚ ਆ ਰਿਹਾ 20 ਤੋਂ 25 ਦਿਨ ਦਾ ਟਾਈਮ ਲੈ ਰਹੇ ਆ ਓਕੇ ਨੋ ਡਾਊਟ ਲੇਕਿਨ ਇਹ ਹੈ ਕਿ ਹੁਣ ਵੀਜ਼ਾ ਸ਼ੁਰੂ ਹੋ ਗਿਆ ਹੁਣ ਜਿਵੇਂ ਇਹਦੇ ਵਿੱਚ ਕੈਟੇਗਰੀਜ਼ ਵਾਈਜ਼ ਕਾਲਜਿਸ ਯੂਨੀਵਰਸਿਟੀਜ਼ ਨੂੰ ਕਰ ਦਿੱਤਾ ਗਿਆ ਵੀ ਜਿਹੜੇ ਨੰਬਰ 1 ਨੰਬਰ 2 ਨੰਬਰ 3 ਬਟ ਕਿਤੇ ਵੀ ਰੈਂਕਿੰਗ ਮੈਂਸ਼ਨ ਨਹੀਂ ਹੈ ਵੀ ਕਿਹੜਾ ਨੰਬਰ 1 ਚ ਹੈ ਕਿਹੜਾ ਨੰਬਰ 2 ਚ ਹੈ ਕਿਸ ਤਰ੍ਹਾਂ ਇਸ ਚੀਜ਼ ਨੂੰ ਪ੍ਰੋਫਾਈਲ ਵਾਈਜ਼ ਡਿਫਰੈਂਸ਼ੀਏਟ ਕੀਤਾ ਜਾਏਗਾ ਜਾਂ ਕਿਸ ਤਰ੍ਹਾਂ ਅਸੈਸਮੈਂਟ ਕਰੋਗੇ ਤੁਸੀਂ ਅਮਨ ਜੀ ਦੇਖੋ ਜਿਹੜੇ ਅਸੈਸਮੈਂਟ ਲੈਵਲ 1 ਹੈ ਉਹ ਵੀ ਇੱਕ ਸਮਝਣ ਵਾਲੀ ਗੱਲ ਹੈ ਅਸੈਸਮੈਂਟ ਲੈਵਲ 1 ਮੀਨਸ ਯੂਨੀਵਰਸਿਟੀ ਆਫ ਮੈਲਬਰਨ ਯੂਨੀਵਰਸਿਟੀ ਆਫ ਸਿਡਨੀ ਜਾਂ ਉਹਨਾਂ ਨੂੰ ਕਹੋ ਅਸੈਸਮੈਂਟ ਲੈਵਲ 1 ਹੈ ਠੀਕ ਹੈ
ਕੋਈ ਕਾਲਜ ਕਹਿੰਦਾ ਅਸੈਸਮੈਂਟ ਲੈਵਲ 1 ਨਾ, ਕਿਉਂਕਿ ਉਹਨਾਂ ਨੇ ਕੋਈ ਆਫਸ਼ੋਰ ਵੀਜ਼ਾ ਹੀ ਨਹੀਂ ਦਿੱਤਾ ਸੀਗਾ ਤੇ ਕੋਈ ਰਿਜੈਕਟ ਨਹੀਂ ਹੋਇਆ। ਇਹਨਾਂ ਦਾ ਕਹਿਣ ਦਾ ਮਤਲਬ ਹੈ 3% ਤੋਂ ਉੱਪਰ ਜਾਂ ਕੁਝ ਜਿਹੜਾ ਰਿਜੈਕਸ਼ਨ ਨਹੀਂ ਆ ਉਹ ਅਸੈਸਮੈਂਟ ਲੈਵਲ 1 ਦੇ ਵਿੱਚ ਹੈ। ਜੀ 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 ਠੀਕ ਹੈ। ਹੁਣ ਜਿੱਥੇ ਏਜੰਟਸ ਨੇ ਬੱਚੇ ਹੀ ਨਹੀਂ ਭੇਜੇ ਉਹਦੀ ਨੈਚੁਰਲੀ ਰਿਜੈਕਸ਼ਨ ਹੀ ਨਹੀਂ ਹੈ, ਉਹਦੀ ਕੋਈ ਰਿਜੈਕਸ਼ਨ ਨਹੀਂ ਅਸੈਸਮੈਂਟ ਲੈਵਲ 1 ਦੇ ਵਿੱਚ। ਇਸ ਤੇ ਮੇਰੇ ਥੋੜਾ ਜਿਹਾ ਕਨਫਿਊਜ਼ਨ ਹੈ, ਇਹ ਡਾਈਸੀ ਪੋਜੀਸ਼ਨ ਹੈ, ਡਾਈਸੀ ਪੋਜੀਸ਼ਨ ਹੈ ਤੇ ਉਹਦੇ ਵਿੱਚ ਫੰਡਸ ਜਿਹੜਾ ਥੋੜਾ ਜਿਹਾ ਨਹੀਂ ਜਾਂਦੇ ਅਸੈਸਮੈਂਟ ਲੈਵਲ 2 ਚ ਜਾਂਦੇ ਆ। ਤੇ ਲੇਕਿਨ ਹਾਈ ਕਮਿਸ਼ਨ ਨੇ ਇਹ ਕਿਹਾ ਕਿ ਫੰਡ ਤਿਆਰ ਰੱਖਣੇ ਆ, ਅਸੀਂ ਕਿਸੇ ਵੀ ਫਾਈਲ ਦੇ ਵਿੱਚ ਫੰਡ ਮੰਗ ਸਕਦੇ ਆ, ਇਸ ਚੀਜ਼ ਤੋਂ ਜਿਹੜਾ ਕੋਈ ਬੱਚਾ ਰਿਸਕ ਨਾ ਲਵੇ। ਬਹੁਤ ਸੋਹਣੀ ਗੱਲ ਕੀਤੀ ਤੁਸੀਂ ਇੱਥੇ, ਵਿਦਆਊਟ ਫੰਡਸ ਐਡ ਜ਼ਰੂਰ ਆਏਗੀ, ਬਟ ਇਹ ਨਹੀਂ ਦੱਸਣਾ ਵੀ ਅੰਬੈਸੀ ਕਿਸੇ ਵੀ ਸਮੇਂ ਮੰਗ ਸਕਦੀ ਹੈ। ਮੈਮ ਇਹ ਜਿਹੜੀਆਂ ਹਿਡਨ ਚਾਰਜਿਸ ਜਾਂ ਹਿਡਨ ਕੁਛ ਇਨਫੋਰਮੇਸ਼ਨਸ ਨੇ ਜਾਂ ਸਟਾਰ ਕੰਡੀਸ਼ਨ ਅਪਲਾਈ ਲਾ ਕੇ ਆ ਚੀਜ਼ਾਂ ਲੁਕਾਲੀਆਂ ਜਾਂਦੀਆਂ ਜੋ ਤੁਸੀਂ ਬੜੇ ਟਰਾਂਸਪੇਰੈਂਸੀ ਨਾਲ ਅੱਜ ਦੱਸ ਰਹੇ ਹੋ, ਇਹਦੀ ਵਜ੍ਹਾ ਕੀ ਦੇਖ ਰਹੇ ਹੋ? ਤੁਸੀਂ ਤਾਂ ਇਸ ਇੰਡਸਟਰੀ ਦੇ ਬਹੁਤ ਪੁਰਾਣੇ ਬੈਠੇ ਹੋ, ਬਹੁਤ ਐਕਸਪੀਰੀਅੰਸ। ਮੇਰੇ ਖਿਆਲ 18 ਸਾਲ ਹੋ ਗਏ ਸਾਨੂੰ ਕੰਮ ਕਰਦੇ ਤੇ ਤੁਹਾਡਾ ਜਦ ਸ਼ੋਅ ਇਹ ਸ਼ੁਰੂ ਹੀ ਹੋਇਆ ਸੀ 8 ਸਾਲ ਪਹਿਲੇ, ਉਸ ਟਾਈਮ ਅਸੀਂ ਪੁਰਾਣੇ ਉਹਦੇ ਵਿੱਚ ਹੀ ਜੁੜੇ ਹੋਏ ਹਾਂ। ਅਮਨ ਜੀ, ਲੁਕੋ ਕੇ ਬੱਚੇ ਨਾਲ ਕੋਈ ਫਾਇਦਾ ਨਹੀਂ, ਉਹਦਾ ਕੈਰੀਅਰ ਹੈ, ਬਹੁਤ ਇੰਪੋਰਟੈਂਟ ਹੈ। ਮੈਂ ਪੇਰੈਂਟਸ ਨੂੰ ਵੀ ਕਹਿੰਦੀ ਹਾਂ ਕਿ ਮੈਂ ਗਲਤ ਕਾਉਂਸਲਿੰਗ ਨਹੀਂ ਕਰ ਸਕਦੀ, ਮੇਰਾ ਜ਼ਮੀਰ ਅਲਾਉ ਨਹੀਂ ਕਰਦਾ ਜੀ। ਮੈਂ ਕੰਸਲਟੈਂਟ ਹਾਂ ਔਰ ਕੈਰੀਅਰ ਕੰਸਲਟੈਂਟ ਮਤਲਬ ਬੱਚੇ ਦਾ ਪੂਰਾ ਕੈਰੀਅਰ ਦਾ ਸ਼ੇਪ ਦੇਣਾ। ਉਹਦੇ ਵਿੱਚ ਕੋਈ ਬੱਚੇ ਨਾਲ ਲੁਕੋ ਦਾ ਉਹ ਕੋਈ ਪੈਸਾ ਕਮਾਉਣ ਦਾ ਜ਼ਰੀਏ ਨਹੀਂ ਹੈ, ਉਹਨਾਂ ਦੇ ਜਿਹੜੇ ਪੇਰੈਂਟਸ ਦਾ ਹੀ ਪੈਸਾ ਲੱਗ ਰਿਹਾ, ਬੱਚੇ ਦੀ ਜਿਹੜਾ ਟਾਈਮ ਇਨਵੈਸਟ ਹੋ ਰਿਹਾ। ਫਿਰ ਰਿਟਰਨ ਆਨ ਇਨਵੈਸਟਮੈਂਟ ਦੇਖਾਂਗੇ, ਕਿਉਂਕਿ ਕੋਈ ਵੀ ਬੱਚਾ ਜਿਹੜਾ ਜਿਸਦੇ ਪੇਰੈਂਟਸ ਪੈਸਾ ਲਗਾਉਣਗੇ ਉਹ ਬੱਚਾ ਸੈਟਲ ਨਹੀਂ ਹੋਏਗਾ। ਇਹ ਬਹੁਤ ਨਾਜ਼ੁਕ ਸਥਿਤੀ ਹੁੰਦੀ ਹੈ ਉਹਦੇ ਵਿੱਚ, ਕਿਉਂਕਿ ਬੱਚੇ ਨੇ ਜਿਹੜੇ 2 ਸਾਲ ਜਾਂ 3 ਸਾਲ ਲਗਾ ਤੇ ਉਹਦੇ ਬਾਅਦ ਉਹਨੂੰ ਪੋਸਟ ਸਟੱਡੀ ਵਰਕ, ਉਹ ਇਹ ਸੋਚ ਕੇ ਜਾਂਦਾ ਮੈਂ ਇਹ ਕੋਰਸ ਕਰਾਂ ਜਿਹਦੇ ਵਿੱਚ ਮੇਰਾ ਫਿਊਚਰ ਵੀ ਬਣੇ, ਮੈਨੂੰ ਜੌਬ ਵੀ ਮਿਲੇ ਔਰ ਉਹਦੇ ਬਾਅਦ ਮੈਨੂੰ ਸ਼ਾਇਦ ਪੀਆਰ ਵੀ ਮਿਲੇ। ਇੱਕ ਬੇਸਿਕਲੀ ਇਕੱਲਾ ਕੋਰਸ ਨਹੀਂ ਹੈ ਜਿਹੜਾ ਗਲਤ ਦੱਸਿਆ ਜਾਏਗਾ, ਪ੍ਰੋਪਰ ਫਿਊਚਰ ਡਿਪੈਂਡ ਕਰੇਗਾ। ਪ੍ਰੋਪਰ ਫਿਊਚਰ, ਅੱਜ ਨਿਊਜ਼ੀਲੈਂਡ ਦਾ ਡੈਲੀਗੇਸ਼ਨ ਸੀਗਾ, ਉਹਨਾਂ ਨੇ ਵੀ ਇਹੀ ਕਿਹਾ ਕਿ ਬੇਸਿਕਲੀ ਜਿਹੜਾ ਕੋਈ ਵੀ ਅੰਬੈਸੀ ਵੀ ਇਹ ਦੇਖਦੀ ਹੈ ਕਿ ਕਿਸੇ ਵੀ ਹਿਸਾਬ ਤੋਂ ਫਰੋਡੂਲੈਂਟ ਕੁਛ ਵੀ ਨਾ ਹੋਏ, ਜਿਹੜੇ ਜੈਨੂਇਨ ਬੱਚੇ ਆ ਉਹਨਾਂ ਨੂੰ ਵੀਜ਼ਾ ਦਿੱਤੇ ਜਾ ਰਹੇ ਆ ਹਰ ਜਗ੍ਹਾ। ਹੁਣ ਜਿਵੇਂ ਆਸਟ੍ਰੇਲੀਆ ਦੀ ਗੱਲ ਚੱਲ ਰਹੀ ਹੈ, ਅਸੈਸਮੈਂਟ ਇੰਸਟੀਟਿਊਸ਼ਨਸ ਕਰਦਾ, ਉਸ ਤੋਂ ਪਹਿਲੇ ਤੁਹਾਡੇ ਵੱਲੋਂ ਵੀ ਕੋਸ਼ਿਸ਼ ਰਹਿੰਦੀ ਹੈ ਵੀ ਜੋ ਡਾਕੂਮੈਂਟਸ ਆਏ ਨੇ ਉਹਨਾਂ ਨੂੰ ਇੱਕ ਵਾਰੀ ਰੀਚੈੱਕ ਕਰ ਲਿਆ ਜਾਏ, ਕੋਈ ਵੀ ਫਰੋਡਲ ਤਾਂ ਨਹੀਂ ਹੈ ਇਹਦੇ ਵਿੱਚ? ਬਿਲਕੁਲ, ਅਸੀਂ ਜਿਹੜਾ ਸਾਰਾ ਮੰਨ ਲਓ ਆਇਲਟਸ ਹੈ, ਬੱਚੇ ਦੇ ਕਿਸੇ ਟਾਈਮ ਸਾਨੂੰ ਲੱਗਦਾ ਕਿ 6.5 ਹੈ ਲੇਕਿਨ ਬੱਚੇ ਦਾ ਲੈਵਲ ਨਹੀਂ ਲੱਗ ਰਿਹਾ, ਥੋੜਾ ਜਿਹਾ ਹੋ ਜਾਂਦਾ ਹੈ। ਫਿਰ ਆਈ ਯੂਜ਼ ਟੂ ਸਪੀਕ, ਮੈਂ ਆਪ ਇੰਗਲਿਸ਼ 'ਚ ਗੱਲ ਕਰੂੰਗੀ, ਸਾਨੂੰ ਪਤਾ ਚੱਲ ਜਾਏਗਾ, ਫਿਰ ਵੀ ਕੋਈ ਡਾਊਟ ਹੋਏ ਤੇ ਅਸੀਂ ਇੰਸਟੀਚਿਊਟ ਤੋਂ ਚੈੱਕ ਕਰਾ ਸਕਦੇ ਹਾਂ। ਬਾਕੀ ਬੱਚੇ ਇੰਨੇ ਸਾਲ ਹੋ ਗਏ ਕੰਮ ਕਰਦੇ, ਬੱਚਾ ਨਾ ਕੰਸਲਟੈਂਟ ਤੋਂ ਬਹੁਤ ਘੱਟ ਲੁਕਾਉਂਦਾ, ਕੋਈ ਇੱਕ ਅੱਧਾ ਕੇਸ ਕਿਸੇ ਕੋਲ ਆਇਆ ਹੋਏਗਾ ਮੇਰੇ ਕੋਲ, ਕਿਉਂਕਿ ਮੈਂ ਕਲੀਅਰ ਕਹਿ ਦਿੰਦੀ ਹਾਂ ਕਿ ਡਾਕਟਰ ਵਕੀਲ ਤੋਂ ਤੁਸੀਂ ਕੁਛ ਨਹੀਂ ਛੁਪਾਉਣਾ, ਕਿਉਂਕਿ ਜੇ ਲੁਕਾਉਣਾ ਹੈ ਤਾਂ ਫਿਰ ਉਹਦੇ ਬਾਅਦ ਬੱਚੇ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤੁਸੀਂ ਵੀ ਟ੍ਰਾਂਸਪੇਰੈਂਸੀ ਨਾਲ ਬਿਲਕੁਲ, ਜਿਵੇਂ ਅੱਜ ਡਿਸਕਸ਼ਨ ਹੋ ਰਹੀ ਹੈ, ਨੌਲੇਜ ਚਾਹੁੰਦੇ ਹੋ, ਪ੍ਰੋਪਰਲੀ ਆਪਣੀ ਅਸੈਸਮੈਂਟ ਚਾਹੁੰਦੇ ਹੋ ਪ੍ਰੋਫਾਈਲ ਬਾਰੇ, ਤੁਹਾਡੇ ਲਈ ਮੌਕਾ ਹੈ ਜੀ ਜਿਹੜਾ ਉਪਰਾਲਾ ਨੈਵੀਗੇਟਰ ਵੱਲੋਂ ਕੀਤਾ ਜਾ ਰਿਹਾ। 17 ਤਰੀਕ ਮੋਗਾ, 18 ਤਰੀਕ ਚੰਡੀਗੜ੍ਹ, 19 ਤਰੀਕ ਦਿੱਲੀ, ਸੈਮੀਨਾਰਸ ਅਰੇਂਜ ਕੀਤੇ ਜਾ ਰਹੇ ਨੇ। ਇਹਨਾਂ ਵਿੱਚ ਵਿਜ਼ਿਟ ਕਰਕੇ ਕਿਸੇ ਸਮੇਂ ਵੀ ਤੁਸੀਂ ਅਪੁਆਇੰਟਮੈਂਟ ਲੈ ਕੇ, ਟਾਈਮ ਲੈ ਕੇ ਇੱਥੇ ਜਾ ਸਕਦੇ ਹੋ। ਫਰੀ ਆਫ ਕੋਸਟ ਅਸੈਸਮੈਂਟ ਹੈ, ਕੋਈ ਪੈਸਾ ਤੁਸੀਂ ਨਹੀਂ ਦੇਣਾ। ਪ੍ਰੋਪਰਲੀ ਜਾਣਕਾਰੀ ਜਿਹੜੀ ਤੁਹਾਡੇ ਹੈ ਉਹ ਤੁਹਾਡੇ ਤੱਕ ਪਹੁੰਚਾਈ ਜਾਏਗੀ, ਤੁਹਾਡੀ ਪ੍ਰੋਫਾਈਲ ਬਾਰੇ, ਤੁਹਾਡੀ ਓਪਰਚੁਨਿਟੀਜ਼, ਤੁਹਾਡੀ ਆਪਸ਼ਨਸ ਬਾਰੇ, ਤੁਹਾਡੇ ਕੋਰਸ ਬਾਰੇ, ਤੁਹਾਡੇ ਜੋਬ ਆਊਟਕਮਸ ਬਾਰੇ। ਇਹਨਾਂ ਸਾਰੀ ਡਿਸਕਸ਼ਨ ਦੇ ਲਈ ਤੁਸੀਂ ਵੀਨਾ ਜੀ ਨੂੰ ਮਿਲਣਾ ਚਾਹੁੰਦੇ ਹੋ ਤਾਂ ਸੈਮੀਨਾਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਮੈਮ, SSVF ਜਦੋਂ ਇੰਟਰੋਡਿਊਸ ਹੋਣਾ ਸੀ ਉਦੋਂ ਅਸੀਂ ਇੱਕ ਦੇਖੀ ਸੀ ਚੀਜ਼, ਤੁਸੀਂ ਵੀ ਨੋਟ ਕੀਤੀ ਹੋਣੀ ਹੈ, ਬਹੁਤ ਵੱਡੇ ਪ੍ਰਤੀ ਐਡਵਰਟਾਈਜ਼ਮੈਂਟਸ ਹੋਈਆਂ, ਆਸਟ੍ਰੇਲੀਆ ਚੇਂਜਿਸ ਹੋਣ ਵਾਲੀਆਂ, ਆਹ ਹੋਏਗਾ, ਉਹ ਹੋਏਗਾ, ਸੌਖਾ ਹੋ ਜਾਏਗਾ। ਜਦੋਂ ਦਾ ਇੰਪਲੀਮੈਂਟ ਹੋ ਗਿਆ, ਐਡਵਰਟਾਈਜ਼ਮੈਂਟ ਆਉਣ ਆ ਗਈਆਂ, ਕਿਉਂਕਿ ਤੁਸੀਂ ਜਿੱਦਾਂ ਕਿ ਬੈਕਲਾਗ ਬਹੁਤ ਸੀਗਾ, ਰਿਜ਼ਲਟ ਬਹੁਤ ਘੱਟ ਆਏ। ਹੋਇਆ ਕਿ ਜਿਸ ਦਿਨ ਸਮਝੋ 1 ਜੁਲਾਈ ਨੂੰ ਹੋਇਆ, 1 ਤੇ 2 ਜੁਲਾਈ ਨੇ ਜਿਹੜੇ ਜਿਨ੍ਹਾਂ ਨੇ ਫਾਈਲ ਲਗਾਤੀ ਸੀ ਕੁਛ ਵੀਜ਼ਾ ਦੇ ਦਿੱਤੇ, ਕਿਉਂਕਿ ਉਹ ਇਕਦਮ ਸਿਸਟਮ ਦੇ ਵਿੱਚ ਜਿਹਨਾਂ ਦੀ ਫਾਈਲਾਂ ਪਈਆਂ ਉਸ ਟਾਈਮ ਸਟਾਫ ਫ੍ਰੀ ਸੀਗਾ, ਆਨਲਾਈਨ ਸੀਗਾ ਸਾਰਾ ਸਿਸਟਮ, ਤੇ ਫਿਰ ਇਹਨਾਂ ਦਾ ਜਿਹੜਾ ਕਿਤਰੇ ਸਿਸਟਮ ਕ੍ਰੈਸ਼ ਕਰ ਗਿਆ, ਕਿਉਂਕਿ ਇੰਨੀ ਫਾਈਲਾਂ ਫਿਰ ਲੌਜ਼ ਹੋਈਆਂ। ਉਹ ਸਿਸਟਮ ਜਿਹੜਾ ਇਹ IT ਦਾ ਬਹੁਤ ਬੜਾ ਇੱਕ ਸਿਸਟਮ ਸੀ ਜਿਹੜਾ ਇਹਨਾਂ ਨੇ ਚੇਂਜ ਕੀਤਾ। ਤੁਸੀਂ ਇਹ ਦੇਖੋ, ਹਰ ਚੀਜ਼ ਇਹਨਾਂ ਨੇ ਆਨਲਾਈਨ ਕਰਤੀ, ਤਾਂ ਕਿਧਰੇ ਨਾ ਕਿਧਰੇ ਉਹਨਾਂ ਦੀ ਵੀ ਪੁਰਾਣਾ ਬੈਕਲਾਗ ਸੀਗਾ, ਨਵੇਂ ਫਾਈਲਾਂ ਆਈਆਂ ਤੇ ਸਟਾਫ ਦੀ ਟ੍ਰੇਨਿੰਗ, ਕਈ ਚੀਜ਼ਾਂ ਦੇ ਵਿੱਚ ਉਹ ਵੀ ਹਿਊਮਨ ਬੀਇੰਗਸ ਹੈ, ਥੋੜ੍ਹਾ ਜਿਹਾ ਸਿਸਟਮ ਬਣਾਉਣ 'ਚ ਟਾਈਮ ਲੱਗ ਜਾਂਦਾ, ਪਰ ਉਹ ਹਰ ਚੀਜ਼ ਜਿਹੜੀ ਸਿਸਟਮੈਟਿਕਲੀ ਆ ਚੁੱਕੀ ਹੈ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ। ਮੈਂ ਪਹਿਲੇ ਜਦੋਂ ਆਨਲਾਈਨ ਵੀਜ਼ਾ ਅਪਲਾਈ ਹੁੰਦਾ ਸੀਗਾ, ਤੁਹਾਨੂੰ ਯਾਦ ਹੋਣਾ, ਮਾਰਾ ਏਜੰਟਸ ਦੇ ਨਾਂ 'ਤੇ ਬੜੇ ਪੈਸੇ ਲਏ ਗਏ ਬੱਚਿਆਂ, ਬਿਲਕੁਲ ਈ ਲੌਜਮੈਂਟ, ਈ ਲੌਜਮੈਂਟ ਬਿਲਕੁਲ।
ਹੁਣ ਸਾਰੇ ਲਈ ਅਲੋਜਮੈਂਟ ਕੰਪਲਸ਼ਨ ਬੱਚਾ ਆਪ ਵੀ ਅਲੋਜਮੈਂਟ ਕਰ ਸਕਦਾ ਹੁਣ ਵੀ ਹੈ ਕਿ ਬੱਚਾ ਮੇਰੇ ਤੋਂ ਆਫਰ ਲੈਟਰ ਲੈ ਆਪ ਵੀ ਅਲੋਜਮੈਂਟ ਕਰ ਸਕਦਾ ਇਹ ਤੁਸੀਂ ਨਵੀਂ ਦੱਸ ਰਹੇ ਹੋ ਬੜੇ ਏਜੰਟਾਂ ਨੁਕਸਾਨ ਹੋ ਜਾਣਾ ਇਹਦਾ ਇਹਦੀ ਐਡਵਾਂਟੇਜ ਕੀ ਹੈ ਤੇ ਡਿਸਐਡਵਾਂਟੇਜ ਕੀ ਹੈ ਦੋਨਾਂ ਚੀਜ਼ਾਂ ਮੈਂ ਜਾਣਨਾ ਚਾਹੁੰਦਾ ਨਹੀਂ ਦੇਖੋ ਟੈਕਨੀਕਲੀ ਤੇ ਜਿਹੜੀ ਇਹ ਕੰਟਰੀਜ਼ ਹੈ ਇੰਗਲਿਸ਼ ਕੰਟਰੀਜ਼ ਆਪਣੇ ਤੋਂ ਬਹੁਤ ਐਡਵਾਂਸ ਹੈ ਜੀ ਬਿਲਕੁਲ ਠੀਕ ਹੈ ਉਹ ਇੱਕ ਲੈਵਲ ਤੇ ਲੈ ਆਏ ਕਿ ਹਰ ਚੀਜ਼ ਆਨਲਾਈਨ ਪੇਪਰ ਵਰਕ ਖਤਮ ਕਰਤਾ ਇਹਦੇ ਵਿੱਚ ਕੋਈ ਉਹ ਨਹੀਂ ਹੈ ਕਿ ਪਹਿਲੇ ਉਹ ਲਿਮਿਟਿਡ ਲੋਕਾਂ ਕੋਲ ਸੀਗਾ ਉਹਨਾਂ ਨੇ ਕਿਉਂਕਿ ਉਹ ਹੁਣ 5 ਸਾਲ 10 ਸਾਲ ਦੀ ਗੱਲਾਂ ਹੋ ਗਈਆਂ ਹੁਣ ਇੰਨੇ ਸਾਲ ਦੇ ਵਿੱਚ ਨੈਚੁਰਲ ਹੈ ਹਰ 5 ਸਾਲ 'ਚ ਇੱਕ ਬਹੁਤ ਬੜਾ ਚੇਂਜ ਹੁੰਦਾ ਆਲ ਓਵਰ ਵਰਲਡ ਹੀ ਹੁੰਦਾ ਔਰ ਹਰ ਕੰਟਰੀ ਦੇ ਵਿੱਚ ਹੁੰਦਾ ਤੇ ਆਪਣੀ ਕੰਟਰੀ ਤੋਂ ਬਹੁਤ ਅੱਗੇ ਚੱਲਦੇ ਆ ਆਪਣਾ ਇਹ ਹੈ ਕਿ ਹੁਣ ਸਾਰਾ ਕੁਝ ਆਨਲਾਈਨ ਹੋ ਗਿਆ ਬੇਸਿਕਲੀ ਉਹਨਾਂ ਦਾ ਹੈ ਕਿ ਫਰਾਡਲੈਂਟ ਐਕਟੀਵਿਟੀ ਜਿੰਨੀ ਹੈ ਉਹ ਮਿਨੀਮਾਈਜ਼ ਕਰਨੀ ਹੈ ਖਤਮ ਕਰਨੀ ਇਹਦੇ ਵਿੱਚ ਕੁਝ ਐਸਾ ਵੀ ਸਿਸਟਮ ਮੈਮ ਜਿਵੇਂ ਹੁਣ ਪਹਿਲੇ ਸੀਗਾ ਕੋਈ ਵੀ ਪੇਪਰ ਵੀਜ਼ਾ ਕਰੀ ਜਾ ਰਿਹਾ ਸੀ ਕਿਸੇ ਦੇ ਵੀ ਨਾਮ ਤੋਂ ਕਰ ਰਿਹਾ ਸੀ ਚਾਹੇ ਸਟੂਡੈਂਟ ਦੇ ਨਾਮ ਤੋਂ ਕਰ ਰਿਹਾ ਸੀ ਜੇ ਇੱਕ ਆਈਡੀ ਤੋਂ 3 ਰਿਜੈਕਸ਼ਨਸ ਆ ਜਾਂਦੀਆਂ ਤਾਂ ਆਈਡੀ ਬਲੌਕ ਕਰ ਦਿੱਤੀ ਜਾਏਗੀ ਐਦਾਂ ਕੁਝ ਵੀ ਨਹੀਂ ਹੈ ਸਾਡੇ ਕੋਲ ਐਦਾਂ ਵੀ ਕੋਈ ਨਿਊਜ਼ ਨਹੀਂ ਹੈ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਪਹੁੰਚੀ ਅਸੀਂ ਤਾਂ ਹੀ ਡਿਲੀਵਰ ਕਰਦੇ ਹਾਂ ਨਾ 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 ਉਹ ਕੋਈ ਪ੍ਰੋਬਲਮ ਨਹੀਂ ਹੈ ਬਟ ਇਹ ਹੈ ਕਿ ਕੋਸ਼ਿਸ਼ ਕਰ ਰਹੇ ਕਿ ਹਲਕੀ ਫਾਈਲ ਦਾ ਨਾਲ ਅਲੌਜਮੈਂਟ ਹੋਏ ਕਿਉਂਕਿ ਜਿਹੜਾ ਵੀਕ ਪ੍ਰੋਫਾਈਲ ਜਿੱਦਾਂ ਆਰਟਸ ਦਾ ਬੱਚਾ ਸਮਝੋ ਜਿਹਦੇ ਆਰਟਸ ਦੇ ਬੱਚੇ ਦੇ ਫਿਜ਼ੀਕਲ ਐਜੂਕੇਸ਼ਨ ਹੈ ਜਾਂ ਪੰਜਾਬੀ ਹੈ ਜਾਂ ਹਿੰਦੀ ਹੈ ਜਾਂ ਡਰਾਇੰਗ ਹੈ ਹੋਮ ਸਾਇੰਸ ਹੈ ਇਹ ਸਬਜੈਕਟਸ ਨੂੰ ਅਵੋਇਡ ਕਰ ਰਿਹਾ ਮੈਂ ਤੁਹਾਨੂੰ ਇਹ ਕਿਹਾ ਸੀ ਨਾ ਅਕੈਡਮਿਕ ਸਟਰੋਂਗ ਹੋਣੇ ਚਾਹੀਦੇ ਆਈਲਟਸ ਸਟਰੋਂਗ ਹੋਏ ਔਰ ਇਨਕਮ ਸਟਰੋਂਗ ਹੋਏ ਉਸਦਾ ਵੀਜ਼ਾ ਤਾਂ ਕਿਧਰੇ ਵੀ ਨਹੀਂ ਜਾਏਗਾ ਇਹ ਆਸਟ੍ਰੇਲੀਆ ਦੀ ਗੱਲ ਹੈ ਕੈਨੇਡਾ ਦਾ ਵਿਚਾਰ ਕੇ ਦੇਖੋ ਤੁਸੀਂ ਵੀਜ਼ਾ ਸਕਸੈਸ ਰੇਟ ਬਹੁਤ ਜ਼ਿਆਦਾ ਰਿਹਾ ਬਹੁਤ ਜ਼ਿਆਦਾ ਰਿਹਾ ਹੈ ਉਹਦੇ ਵਿੱਚ ਬੱਚੇ ਨੂੰ ਅਰਕੀ ਜਿਹੜੇ ਅਸੀਂ 38% ਵਾਲੇ ਬੱਚਿਆਂ ਨੂੰ ਵੀ ਲਗਾਤੇ ਸੀਗੇ ਫਾਈਲ ਬਿਲਕੁਲ ਜਿਹੜੇ ਵੀਕ ਪ੍ਰੋਫਾਈਲਸ ਕੰਸਲਟੈਂਟ ਨੇ ਵੀ ਕਿਹਾ ਸੀ 50-50 ਹੈ ਜਾਂ 30-70 ਰਿਜੈਕਸ਼ਨ ਹੈ ਜਿਹੜੇ ਐਸਪੀਪੀ ਦੇ ਰਿਜੈਕਸ਼ਨ ਸੀਗੇ ਉਹ ਵੀ ਕੇਸ ਅਸੀਂ ਲਗਾਏ ਸੀਗੇ ਨਾਨ ਐਸਪੀਪੀ ਦੇ ਵਿੱਚ ਜਨਰਲ ਦੇ ਵਿੱਚ ਬਿਲਕੁਲ ਜੀ ਔਰ ਇੰਨਾ ਅੱਛਾ ਸਕਸੈਸ ਰੇਟ ਰਿਹਾ ਹੈ ਅਰਕੀ ਕਿ ਜਿਹੜੇ ਬੱਚੇ ਦੇ 6 ਬੈਂਡ ਹੈ ਪਰਸੈਂਟੇਜ ਠੀਕ ਠਾਕ ਹੈ ਮੈਂ ਉਹਨਾਂ ਨੂੰ ਗਾਈਡ ਕਰੂੰਗੀ ਤੁਸੀਂ ਚੁੱਪ ਕਰਕੇ ਕੈਨੇਡਾ ਲਾ ਲਓ ਕਿਉਂਕਿ ਕੈਨੇਡਾ ਦੇ ਜਿਹੜੇ ਕੁਝ ਯੂਨੀਵਰਸਿਟੀਜ਼ ਹੈ ਇੰਜੀਨੀਅਰਿੰਗ ਪ੍ਰੋਗਰਾਮ ਬਹੁਤ ਅੱਛੇ ਹੈ ਇਹ ਨਹੀਂ ਕਹੂੰਗੀ ਕੈਨੇਡਾ ਅੱਛਾ ਜਾਂ ਆਸਟ੍ਰੇਲੀਆ ਅੱਛਾ ਹੈ ਕਿਉਂਕਿ ਕਈ ਜਗ੍ਹਾ ਆਸਟ੍ਰੇਲੀਆ ਬਹੁਤ ਅੱਛਾ ਹੈ ਕਈ ਜਗ੍ਹਾ ਕੈਨੇਡਾ ਬਹੁਤ ਅੱਛਾ ਹੈ ਇਹ ਹਰ ਬੱਚੇ ਦੀ ਇੰਡੀਵਿਜੁਅਲ ਰਿਕੁਆਇਰਮੈਂਟ ਹੈ ਕਿਉਂਕਿ ਕੈਨੇਡਾ ਦਾ ਮੈਂ ਜਦ ਵੀ ਪ੍ਰੋਗਰਾਮ ਕਰਦੀ ਹਾਂ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ ਕਿ ਸਟੇਟਸ ਨੂੰ ਤੁਸੀਂ ਜ਼ਿਆਦਾ ਪ੍ਰੈਫਰ ਕਰੋ ਇਨਸਟੈਡ ਆਫ ਜਿੱਦਾਂ ਵੈਨਕੂਵਰ ਜਾਂ ਟੋਰੰਟੋ ਹੋ ਗਿਆ ਉੱਧਰ ਬੱਚੇ ਨੂੰ ਅੱਗੇ ਜੋਬਸ ਤੇ ਵੀ ਮਿਲ ਗਈਆਂ ਤੇ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਬੱਚੇ ਦਾ ਮੇਨ ਸੁਪਨਾ ਹੁੰਦਾ ਕਿ ਅਸੀਂ ਪੀਆਰ ਲੈ ਲਈਏ ਉਹ ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਔਰ ਸਟੇਟ ਨੋਮੀਨੇਸ਼ਨ ਪ੍ਰੋਗਰਾਮ 'ਚ ਬੱਚੇ ਨੂੰ ਬਹੁਤ ਆਸਾਨ ਹੈ ਉਹਦੇ 'ਚ ਇੱਕ ਹੋਰ ਚੀਜ਼ ਹੈ ਨਾ ਇਹ ਕੰਪਰੋਮਾਈਜ਼ ਜਿਹੜਾ ਡਿਊ ਟੂ ਰਿਲੇਟਿਵਸ ਜਾਂ ਫਰੈਂਡ ਚੱਲਦਾ ਨਹੀਂ ਉਹਦੇ ਵਿੱਚ ਵੀ ਅੱਜ ਕੱਲ੍ਹ ਮੈਂ ਆਪਣੇ ਸਟਾਫ ਤੋਂ ਗੱਲ ਕਰ ਰਹੀ ਸੀ ਬਹੁਤ ਅੱਛੇ ਕਾਲਜਿਸ ਹੈ ਮੈਨੀਟੋਬਾ ਵਗੈਰਾ 'ਚ ਕਹਿੰਦੇ ਮੈਡਮ ਅਸੀਂ ਬੱਚੇ ਭੇਜੇ ਉੱਥੇ ਨਾ ਜਾ ਕੇ ਫੋਨ ਆ ਗਿਆ ਮੈਡਮ ਇੱਥੇ ਨਾ ਦੂਜੇ ਕੰਟਰੀਜ਼ ਦੇ ਬੱਚੇ ਬਹੁਤ ਹੈ ਤੇ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਇਹ ਪੁੱਛੋ ਤੁਸੀਂ ਪੰਜਾਬ 'ਚ ਰਹਿਣਾ ਜੇ ਪੰਜਾਬ 'ਚ ਰਹਿਣਾ ਤਾਂ ਫਿਰ ਤੁਸੀਂ ਬ੍ਰੈਂਪਟਨ 'ਚ ਚਲੇ ਜਾਓ ਮਿਸੀ ਸਾਗਾ ਚਲੇ ਜਾਓ ਜੇ ਤੁਸੀਂ ਇੰਟਰਨੈਸ਼ਨਲ ਐਕਸਪੋਜ਼ਰ ਚਾਹੁੰਦੇ ਹੋ ਬਾਹਰ ਪੜ੍ਹਨ ਗਏ ਹੋ ਬਾਹਰ ਪੜ੍ਹਨ ਦਾ ਮਤਲਬ ਤੁਸੀਂ ਇੰਟਰਨੈਸ਼ਨਲ ਐਕਸਪੋਜ਼ਰ ਚਾਹੁੰਦੇ ਹੋ ਕਿਉਂ ਇੰਨਾ ਪੈਸਾ ਖਰਚ ਕੀਤਾ ਕਿਉਂ ਇੰਨਾ ਟਾਈਮ ਤੁਸੀਂ ਖਰਚ ਕਰ ਰਹੇ ਹੋ ਤੁਸੀਂ 270 ਕੰਟਰੀਜ਼ ਦੇ ਬੱਚਿਆਂ ਨਾਲ ਪੜ੍ਹ ਰਹੇ ਹੋ ਠੀਕ ਹੈ ਮੇਨ ਤਾਂ ਇੰਟਰਨੈਸ਼ਨਲ ਐਕਸਪੋਜ਼ਰ ਦੇਖੋ ਜੇ ਪੰਜਾਬੀਆਂ ਤੇ ਰਹਿਣਾ ਫਿਰ ਇੱਥੇ ਬੈ ਕੇ ਪੰਜਾਬ ਦਾ ਆਪਣਾ ਘਰ ਬੈਠੇ ਆ ਉਹ ਨਾ ਜਾ ਚੁੜੇ ਇੱਥੇ ਤਾਂ ਪੈਸੇ ਵੀ ਬਹੁਤ ਘੱਟ ਖਰਚ ਹੋਣੇ ਡਾਲਰ 'ਚ ਤੇ ਖਰਚ ਨਹੀਂ ਹੋਣੇ ਬਿਲਕੁਲ ਇਸ ਚੀਜ਼ ਬਾਰੇ ਦੇਖੋ ਸੋਚਣਾ ਪਏਗਾ ਹਰ ਕਲਚਰ ਹਰ ਐਟਮੋਸਫੇਅਰ ਦੇ ਵਿੱਚ ਰਹਿ ਕੇ ਤੁਹਾਨੂੰ ਐਕਸਪੀਰੀਅੰਸ ਮਿਲਦਾ ਬੱਚੇ ਦੀ ਇੱਕ ਪ੍ਰੋਬਲਮ ਕੀ ਆਉਂਦੀ ਹੈ ਇੱਥੋਂ ਅਸੀਂ ਕਾਉਂਸਲਿੰਗ ਕਰਾਂਗੇ ਕਿ ਬੱਚੇ ਉੱਥੇ ਪੀਆ ਨਹੀਂ ਮਿਲਣੇ ਉੱਥੇ ਚਲੇ ਜਾਓ ਸਟੇਟ 'ਚ ਚਲੇ ਜਾਓ ਸਟੇਟ 'ਚ ਜਾਣਗੇ ਫਿਰ ਉੱਥੋਂ ਫੋਨ ਆਏਗਾ ਕੱਲ੍ਹ ਵੀ ਮੇਰੇ ਕੋਲ ਆਇਆ ਕਿ ਮੈਨੂੰ ਤੁਸੀਂ ਨਾ ਟੋਰਾਂਟੋ ਭੇਜ ਦਿਓ ਚਲੋ ਆਪਾਂ ਟੋਰਾਂਟੋ ਭੇਜਦਾ ਇੱਕ ਸਾਲ ਦੇ ਬਾਅਦ ਉਹਨਾਂ ਨੂੰ ਉੱਥੇ ਪਤਾ ਚੱਲੇਗਾ ਹੁਣ ਪੀਆਰ ਦੀ ਪ੍ਰੋਬਲਮ ਆਏਗੀ ਫਿਰ ਇੱਕ ਸਾਲ ਦੇ ਬਾਅਦ ਮੈਨੀਟੋਬਾ ਸ਼ਿਫਟ ਕਰਨਗੇ ਫਿਰ ਅਲਬਰਟਾ ਸ਼ਿਫਟ ਕਰ ਇੱਕ ਬੜੀ ਇੰਟਰਸਟਿੰਗ ਗੱਲ ਸੁਣਨ ਦੇ ਵਿੱਚ ਆ ਰਹੀ ਹੈ ਜਿਵੇਂ ਹੁਣ ਤੁਸੀਂ ਸਪੋਜ਼ ਉਹਨੂੰ ਗਾਈਡ ਕੀਤਾ ਵੀ ਤੇਰੇ ਲਈ ਆ ਪ੍ਰੋਗਰਾਮ ਇੱਥੇ ਵਧੀਆ ਹੈ ਕਿਸੇ ਕੰਸਲਟੈਂਟ ਨੇ ਗਾਈਡ ਕੀਤਾ ਬੱਚਾ ਚਲਾ ਗਿਆ ਉੱਥੋਂ ਜਾ ਕੇ ਕਹਿੰਦਾ ਜੀ ਮੈਂ ਨਹੀਂ ਇੱਥੇ ਰਹਿਣਾ ਇੱਥੇ ਉਹੀ ਗੱਲ ਵੀ ਇੰਟਰਨੈਸ਼ਨਲ ਬੱਚੇ ਜ਼ਿਆਦਾ ਨੇ ਪੰਜਾਬੀ ਘੱਟ ਨੇ ਮੈਨੂੰ ਸ਼ਿਫਟ ਕਰਾ ਦਿਓ ਉਹ ਕਹਿੰਦੇ ਕਿੱਥੇ ਜਾਣਾ ਮੈਂ ਫਿਰ ਉਹੀ ਟੋਰਾਂਟੋ ਜਾਂ ਵੈਨਕੂਵਰ ਉਹ ਕਹਿੰਦੇ ਠੀਕ ਹੈ ਦੇਖਦੇ ਹਾਂ ਉੱਥੇ ਦੇ ਏਜੰਟ ਕਹਿੰਦਾ ਜੀ ਮੈਨੂੰ ਹੁਣ ਇੱਥੇ ਜਿਹੜੇ ਚੇਂਜ ਕਰਾ ਕੇ ਦੇ ਰਹੇ ਆ ਨਾ ਕਾਲਜ ਉਹ ਮੈਨੂੰ ਇੱਥੇ ਬੈਕ ਪੈਸੇ ਦੇ ਰਹੇ ਆ ਤੁਸੀਂ ਦੱਸੋ ਕਿੰਨੇ ਦੋਗੇ ਸੋ ਉੱਥੇ ਜਾ ਕੇ ਇਹੋ ਜਿਹੀ ਚੀਜ਼ਾਂ ਜਦੋਂ ਬੱਚੇ ਕਰਦੇ ਨੇ ਕੀ ਹੈ ਇਹ ਜਿਹੜਾ ਬੱਚਾ ਪੜਨ ਵਾਲਾ ਨਹੀਂ ਆ ਉਹ ਇਹ ਚੀਜ਼ਾਂ ਕਰੇਗਾ ਕਿਉਂਕਿ ਤੁਸੀਂ$200-400 ਦੇ ਪਿੱਛੇ ਆਪਣੇ ਕੈਰੀਅਰ ਦੇ ਨਾਲ ਖਿਲਵਾੜ ਨਹੀਂ ਕਰ ਸਕਦੇ ਨੋ ਡਾਊਟ ਉੱਥੇ ਕੋਈ ਲੋਕਲ ਏਜੰਟ ਬੈਠੇ ਹੋਏਗਾ ਤੁਹਾਨੂੰ ਇਹੋ ਜੇ ਲਾਲਚ ਵਿੱਚ ਫਸਾਏ ਪਲੀਜ਼ ਉਹਨਾਂ ਦੇ ਇਹ ਲਾਲਚ 'ਚ ਫਸ ਕੇ ਆਪਣਾ ਕੈਰੀਅਰ ਨਾ ਖਰਾਬ ਕਰੋ ਕਾਲਜ ਗਲਤ ਦੇ ਦੇਵੇ ਕਾ ਪੀਆਰ ਨਾ ਹੋਵੇ ਰਿਸਰਚ ਕਰਕੇ ਜਾਂਦਾ ਹੈ ਰਿਸਰਚ ਦਾ ਮਤਲਬ ਇੱਕ ਪ੍ਰੋਪਰ ਪਾਰਟਿਕੂਲਰ ਪ੍ਰੋਗਰਾਮ ਲੈ ਕੇ ਜਾਂਦਾ ਹੈ ਅੱਜ ਮੈਂ ਦੇਖ ਰਹੀ ਸੀ ਬੱਚਿਆਂ ਦੀ ਪੀਆਰ ਕਿਹੜੇ ਕਿਹੜੇ ਪ੍ਰੋਗਰਾਮ 'ਚ ਹੋ ਸਕਦੀ ਹੈ
ਤੁਸੀਂ ਇਹ ਦੇਖੋ ਬਹੁਤ ਸਾਰੇ ਕਾਲਜਸ ਦੇ ਪ੍ਰੋਗਰਾਮ ਜਿਹੜੇ ਕਲੋਜ਼ ਹੋ ਗਏ, ਇੰਜੀਨੀਅਰਿੰਗ ਪ੍ਰੋਗਰਾਮਸ, ਆਰਟ ਰੋਬੋਟਿਕਸ ਵਾਲੇ ਪ੍ਰੋਗਰਾਮ ਕਲੋਜ਼ ਹੋ ਗਏ, ਮਕੈਨੀਕਲ, ਸਿਵਲ, ਕੰਸਟਰਕਸ਼ਨ ਕੁਛ ਕਾਲਜਸ ਦੇ ਖੁੱਲ੍ਹੇ ਆ, ਕਿਉਂ ਕਲੋਜ਼ ਹੋ ਗਏ? ਉਹ ਬੱਚੇ ਜਿਹੜੇ ਆ ਰਿਸਰਚ ਕਰਕੇ ਗਏ ਆ, ਇਹ ਪ੍ਰੋਗਰਾਮਸ ਦੇ ਵਿੱਚ ਪੀ ਆਰ ਹੋਏਗੀ, ਉਹਨਾਂ ਦਾ ਸਕੋਪ ਬਹੁਤ ਆ। ਪੀ ਆਰ ਕਿਹਦੇ ਵਿੱਚ ਹੋਏਗੀ? ਪੀ ਆਰ ਨੂੰ ਤੁਸੀਂ ਛੋੜ ਦਿਓ, ਇਹ ਦੇਖੋ ਜਿਹੜਾ ਪ੍ਰੋਗਰਾਮ ਕਰਕੇ ਬੱਚੇ ਨੂੰ ਜੋਬ ਅੱਛੀ ਮਿਲਦੀ ਆ, ਕਿਸੇ ਵਿੱਚ ਵੀ ਜੋਬ ਮਿਲਦੀ ਹੈ, ਉਹ ਕੋਈ ਵੀ ਕੰਟਰੀ ਹੋਏ, ਚਾਹੇ ਆਸਟ੍ਰੇਲੀਆ ਹੋਏ, ਕੈਨੇਡਾ ਹੋਏ, ਨਿਊਜ਼ੀਲੈਂਡ ਹੋਏ, ਹਰ ਦੇ ਵਿੱਚ ਪੀ ਆਰ ਹੈ ਜਿੱਥੇ ਜੋਬ ਮਿਲਦੀ ਹੈ। ਜੋਬ ਕਿਹੜੇ ਪ੍ਰੋਗਰਾਮ 'ਚ ਮਿਲੇਗੀ ਜਿਹੜਾ ਪ੍ਰੋਗਰਾਮ ਅੱਛਾ ਹੋਏਗਾ? ਤੁਸੀਂ ਜਨਰਲ ਬਿਜ਼ਨਸ ਪ੍ਰੋਗਰਾਮ ਲੈ ਕੇ ਚਲੇ ਜਾਓ, ਜਨਰਲ ਬਿਜ਼ਨਸ 'ਚ ਕੀ ਮਿਲੇਗਾ? ਤੁਸੀਂ ਟੂਰਿਜ਼ਮ ਕਰੋ, ਹੋਸਪਿਟੈਲਿਟੀ ਕਰੋ, ਕੁੱਕਰੀ ਕਰੋ, ਜਾਂ ਫਿਰ ਇੰਜੀਨੀਅਰਿੰਗ ਪ੍ਰੋਗਰਾਮਸ ਕਰੋ, ਆਈਟੀ ਪ੍ਰੋਗਰਾਮਸ ਕਰੋ, ਯੂਐਸ ਦੇ ਸਟੈਮ ਪ੍ਰੋਗਰਾਮ ਕਰੋ, ਸਾਇੰਸ ਜਿਹਦੇ ਵਿੱਚ ਤੁਹਾਡਾ ਮੈਥਮੈਟਿਕਸ ਆ ਗਿਆ, ਇੰਜੀਨੀਅਰਿੰਗ ਆ ਗਿਆ, ਇਹ ਇੰਨੇ ਅੱਛੇ ਪ੍ਰੋਗਰਾਮ ਹੈ, ਕੋਈ ਮਰਜ਼ੀ ਕੰਟਰੀ ਚੱਕ ਲਓ। ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਪ੍ਰੋਗਰਾਮ ਅੱਛਾ, ਇਸ ਪ੍ਰੋਗਰਾਮ ਦੇ ਬਾਅਦ ਮੇਰੀ ਜਿਹੜੀ ਹੈ ਪੋਸਟ ਸਟੱਡੀ ਵਰਕ ਪਰਮਿਟ ਹੈ। ਪੋਸਟ ਸਟੱਡੀ ਵਰਕ ਪਰਮਿਟ ਕਿਉਂ ਹੈ? ਉਹ ਤੁਹਾਨੂੰ ਮੌਕਾ ਦਿੰਦੇ ਆ ਉਸ ਕੰਟਰੀ ਦੇ ਵਿੱਚ ਜਾ ਕੇ ਜਿਹੜੀ ਤੁਸੀਂ ਪੜ੍ਹਾਈ ਕੀਤੀ ਹੈ ਉਹ ਇੰਪਲੀਮੈਂਟ ਕਰੋ, ਉਹਦੇ ਵਿੱਚ ਤੁਸੀਂ ਐਕਸਪੀਰੀਅੰਸ ਲਓ, ਕੰਪਨੀਜ਼ ਤੁਹਾਨੂੰ ਜੋਬ ਦੇਣ ਵਾਸਤੇ ਬੈਠੀਆਂ। ਲੇਕਿਨ ਬੱਚਾ ਜੋ ਹੈ ਪੁੱਠੇ ਸਿੱਧੇ ਪੰਗੇ ਲਏਗਾ ਕਿ ਮੈਂ ਛੋਟੇ ਕਾਲਜ 'ਚ ਚਲੇ ਜਾਵਾਂ, ਉਹ ਸ਼ਾਇਦ ਰਿਫਿਊਜ਼ੀ ਵਿੱਚ ਹੀ ਉਹਦਾ ਦਿਮਾਗ ਘੁੰਮੇਗਾ ਕਿ ਹੈ ਨਾ, ਕੋਰਸ ਕੰਪਲੀਟ ਕਰਕੇ ਰਿਫਿਊਜ਼ੀ ਦੇ ਵਿੱਚ ਜਾਏਗਾ, MRT ਅਪਲਾਈ ਕਰੇਗਾ, ਔਰ ਉਹਦੇ ਬਾਅਦ ਬੈਕ ਟੂ ਪਵੇਲੀਅਨ ਫਿਰ ਇੰਡੀਆ ਵਾਪਸ ਆਏਗਾ। ਇੱਥੇ ਸਭ ਤੋਂ ਵੱਡਾ ਰੋਲ ਜਿਹੜਾ ਨਾ ਉਹ ਕੰਸਲਟੈਂਟ ਦੀ ਕਾਉਂਸਲਿੰਗ ਦਾ, $400-500 ਦੇ ਪਿੱਛੇ ਉਹਨੇ ਪੂਰਾ ਫਿਊਚਰ ਖਰਾਬ, ਪੂਰਾ ਫਿਊਚਰ ਖਰਾਬ ਕਰ ਲਿਆ। ਮੈਂ ਗੱਲ ਕਰ ਰਿਹਾ ਸਾਰੀ ਕਾਉਂਸਲਿੰਗ ਜਦੋਂ ਇੱਕ ਪਰਫੈਕਸ਼ਨਿਸਟ ਤੋਂ, ਇੱਕ ਐਕਸਪੀਰੀਅੰਸਡ ਤੋਂ ਤੁਹਾਨੂੰ ਮਿਲਦੀ ਹੈ ਤਾਂ ਉਦੋਂ ਤੁਸੀਂ ਪ੍ਰੋਪਰਲੀ ਸਮਝ ਪਾਉਂਦੇ ਹੋ, ਉਹਦੇ ਨੈਗੇਟਿਵ ਪੋਜ਼ਿਟਿਵ ਦੋਨੋਂ ਚੀਜ਼ਾਂ ਦੱਸੀਆਂ ਜਾਂਦੀਆਂ। ਬਟ ਜਦੋਂ ਸਿਰਫ ਇੱਕ ਏਜੰਟ ਤੁਹਾਨੂੰ ਗਾਈਡ ਕਰਦਾ ਜਿਹੜੇ ਆਪਣਾ ਫਾਇਦਾ ਦੇਖ ਰਿਹਾ, ਉਹ ਤੁਹਾਡਾ ਬਹੁਤ ਵੱਡਾ ਨੁਕਸਾਨ ਕਰ ਸਕਦਾ ਛੋਟੇ ਜਿਹੇ ਫਾਇਦੇ ਪਿੱਛੇ। ਸੋ ਅੱਜ ਦੇ ਸ਼ੋਅ ਦੇ ਵਿੱਚ ਇਹੀ ਕੋਸ਼ਿਸ਼ ਕੀਤੀ ਗਈ ਵੀ ਕੰਸਲਟੈਂਟ ਦਾ ਸਹੀ ਹੋਣਾ, ਐਕਸਪੀਰੀਅੰਸਡ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨਾਂ ਵੱਲੋਂ ਐਕਸਪੀਰੀਅੰਸਡ ਜਿਹੜੇ ਸਾਡੇ ਤਕਰੀਬਨ 18 ਸਾਲ ਤੋਂ ਸਰਵਿਸ ਦਿੰਦੇ ਆ ਰਹੇ ਇਸ ਇੰਡਸਟਰੀ ਦੇ ਵਿੱਚ, ਨੈਵੀਗੇਟਰ ਵੱਲੋਂ ਬੀਨਾ ਗੋਇਲ ਜੀ, ਸੈਮੀਨਾਰਸ ਅਰੇਂਜ ਕੀਤੇ ਜਾ ਰਹੇ ਨੇ, ਮੈਂ ਫਿਰ ਦੱਸ ਦਿੰਦਾ, 17 ਤਰੀਕ ਮੋਗਾ, 18 ਚੰਡੀਗੜ੍ਹ, 19 ਦਿੱਲੀ। ਇਸ ਤੋਂ ਇਲਾਵਾ ਕੁਝ ਬੱਚੇ ਅੱਜ ਮੇਰੇ ਨਾਲ ਮੌਜੂਦ ਨੇ ਜਿਹੜਾ ਇਹਨਾਂ ਵੱਲੋਂ ਸਰਵਿਸਿਜ਼ ਲੈ ਚੁੱਕੇ ਨੇ, ਜਿਨ੍ਹਾਂ ਨੇ ਇਹਨਾਂ ਦੀ ਗੱਲ ਮੰਨੀ ਹੈ, ਉਹ ਆਪਣਾ ਐਕਸਪੀਰੀਅੰਸ ਤੁਹਾਡੇ ਤੱਕ ਸ਼ੇਅਰ ਕਰਨਾ ਚਾਹੁੰਦੇ ਨੇ। ਆਓ ਮਿਲਦੇ ਹਾਂ ਕੁਝ ਬੱਚਿਆਂ ਨੂੰ। ਹੈਲੋ, ਮਾਈ ਨੇਮ ਇਜ਼ ਹਰਮਨਪ੍ਰੀਤ ਸਿੰਘ ਐਂਡ ਆਈ ਐਮ ਫਰੋਮ ਪਟਿਆਲਾ। ਆਈ ਹੈਵ ਡਨ 10 ਪਲੱਸ 2 ਨੋਨ ਮੈਡੀਕਲ ਫਰੋਮ PSEB ਵਿਦ 82% ਮਾਰਕਸ। ਆਫਟਰ ਡਿਜ਼ਾਇਰ ਆਈ ਡਿਸਾਈਡਿਡ ਟੂ ਓਪਟ ਫੋਰ ਇੰਟਰਨੈਸ਼ਨਲ ਐਜੂਕੇਸ਼ਨ, ਸੋ ਆਈ ਓਪਟਿਡ ਕੈਨੇਡਾ ਫੋਰ ਮਾਈ ਹਾਇਰ ਐਜੂਕੇਸ਼ਨ ਐਂਡ ਸਰਚ ਵੇਰੀਅਸ ਇਮੀਗ੍ਰੇਸ਼ਨ ਕੰਸਲਟੈਂਟਸ and found that navigator overseas is the best and it has a very experienced staff and they suggested me to Langara College in Vancouver and I applied for diploma in computer studies and finally I got visa in three working weeks whereas other students get visa in minimum 5 weeks. So my special thanks is to Veena Goyal ma'am which has supported me a lot and helped me to get a visa in 3 weeks. Thank you. I'm Jair Singh, son of Sarjit Singh. I live in Chandigarh and I completed my plus 2 from CBSE board with commerce. I have to continue with office administration course which is not available in India and I have to go to Canada for this. My sister recommended Navigator overseas for this as she got her student visa in first stamp only and so I went to them. They recommended me some college and one of the best college was Parkland College and they applied for me and they helped me a lot in it. Miss Aditi ma'am helped me in preparation of visa interview and then in some days only I got my visa and I'm going to abroad in next few days. I suggest all students to visit here if they want to go to abroad. Thank you. Well, my name is Jaskan Singh. I'm from Sangrur. My father name is Sardar Pushpinder Singh. I completed my bachelor's in science in 2014. After that I applied for Canada and study visa. At that time I got refusal. After that I come to know about navigators. They helped me to apply in non-SPP conditions in CNC College in Information Technology post-diploma and I got visa because the staff is very cooperative and they helped me very much to get this visa. They helped me very much
and they also tell me about the fee structure of the college and more, so many things. They help me also cover my gap. So thank you very much, navigators. They help me to provide this visa. और मेरे फादर का नाम जगदीप सिंह है. मैंने इसी साल मैंने अभी अभी 12th क्लास की स्टडी कंप्लीट करी है. मैंने 12th क्लास की स्टडी दिल्ली से कंप्लीट करी और मेरा स्ट्रीम मेरी कॉमर्स थी एंड उसको कंप्लीट करने के बाद आई थिंक अबाउट कनाडा. सो मैंने काफ़ी सारे मैंने इंटरनेट पे ओवरसीज के बारे में पढ़ा था और मुझे मैंने जब देखा सबकी इंफॉर्मेशन रीड करी तो मुझे नेविगेटर सबसे बेस्ट लगे और मेरे काफ़ी फ्रेंड्स ने भी मुझे नेविगेटर्स के लिए रिकमेंड करा एंड मेरा सारा प्रोसेस ऑनलाइन हो गया था. मुझे मुश्किल से मैंने बस दूसरी बार यहाँ पे विजिट करा और आज मुझे वीज़ा मिल गया है कनाडा का. और मेरी काउंसलर थी मैम मनप्रीत कौर मैम और मेरा कोर्स था मेरा बिजनेस एडमिनिस्ट्रेशन मेडिसिन हेड कॉलेज इन अल्बर्टा कनाडा. सो मैं दिल से इनका धन्यवाद करता हूँ. थैंक यू नेविगेटर्स ओवरसीज. माई नेम इज मनप्रीत कौर जाहिर. आई बिलोंग टू डिस्ट्रिक्ट मानसा. आई हैव डन माई ग्रेजुएशन from Guru Angad Dev Technology and Animal Science University and in the field of fishery science I got 75% marks and for my higher study I chose to go abroad. One of my friend recommended me to apply my visa application to Navigator Overseas and I did my IELTS exam in 2016 in February and I got 6.5 rank score, not less than 6 in each. And here I met Deepika ma'am. She is very nice and through her I came to know various options for my study and I chose one of my most suitable option, that is wildlife and fisheries management program. And now I am very happy as I got my visa within 2 months. All the staff members are very cooperative and very nice. They handle every student in very nice way. Thank you. सो ऐसे जी कुछ स्टूडेंट्स जिन्होंने नेविगेटर तो प्रॉपर कैरियर काउंसलिंग लैके अपनी फाइल प्रोसैस करवाई तो वीज़ा लैके अज अपना एक्सपीरियंस थोड़े तक शेयर किया. तुम भी इन वालों जो कोई सर्विसिज चाहते हो तो इन्होंने तक रबता कायम कर सकते हो. फ्री ऑफ कॉस्ट काउंसलिंग इन्हों के नंबर टीवी स्क्रीन पर चलाए जा रहे हैं. सो वीना जी शो का समा नहीं अलाउ कर रहा. शो में आने बहुत बहुत धन्यवाद. थैंक यू. थोड़े लिए सैमीनार की डेट्स ने जी वेन्यू स्क्रॉल ओप चल रहे हैं. फोन नंबर चल रहा, अपॉइंटमेंट लैके मिल सकते हो. मैं अज का शो इतें खत्म करूँगा. अपने दोस्तों मनु देव इजाजत. धन्यवाद. सत श्री अकाल.